सिखा दे वलों लंगर लगाए जाते हैं, तरह तरह के लंगर असं देखते हैं, पर अज असं एक अनोखे लंगर के पहुंचे हाँ जो कि गर्म कपड़े का लंगर है। ये जो लंगर लगाया गया है 13-13 मिशन वालों लगाया गया है, 1000 तो लैके 1200 लोग डेली उत्थे आते हैं इलाज कराने वास्ते, बिल्कुल फ्री है। जिन्हें कोई किराया नहीं होता उन्होंने किराया भी दिता जाता है, उत्थे रहने का अरेंजमेंट, दोपहर का लंगर और इलाज बिल्कुल फ्री है। उत्थे जिदे विच 1500 तक, 1200 तक कंबल है, 1200-1500 तक जैकेट्स है, जिहड़ियां मिशन वालों है ने संगत जिहड़ियां है अपने अपने ग्रुपां दे विच उन्होंने पाया होया। काफ़ी अच्छा रिस्पोंस मिल रहा है। सवेरे 10 बजे शुरू करने हैं, 9:45 बजे तो लाइन लगनी शुरू हो जाती है, जिदे विच 100-150 लोग आ जाते हैं। वाहिगुरू जी का खालसा, वाहिगुरू जी की फतेह। सिखा दे वलों लंगर लगाए जाते हैं, तरह तरह के लंगर असं देखते हैं, पर अज असं एक अनोखे लंगर के पहुँचे हाँ जो कि गर्म कपड़े का लंगर है। इतने लोड़वंदा कपड़े दिते जाते हैं फ्री दे विच, तां असीं गलबात करांगे जिन्हां दे वलों इस लंगर की शुरुआत की गई है। वाहिगुरू जी का खालसा, वाहिगुरू जी की फतेह। ये जिहड़ा लंगर लगाया गया है 13-13 मिशन वालों लगाया गया है, सरदार हरजीत सिंह जी सबरवाल उन्होंने उन्होंने गाइडेंस के लगाया गया, उन्होंने लगाया है गर्म कपड़िया का लंगर है। इस तो पहले 30-35 साल तो इन्होंने मेडिकल का लंगर अखा का शुरू किया है, जिहड़ा कि 18 के चल रहा है, बिल्कुल फ्री ऑफ कॉस्ट है। साडा कैश काउंटर उत्थे कोई नहीं है, 1000 तो लैके 1200 लोग डेली उत्थे आते हैं इलाज कराने वास्ते, बिल्कुल फ्री है। जिन्हें कोई किराया नहीं होता उन्होंने किराया भी दिता जाता है, उत्थे रहने का अरेंजमेंट, दोपहर का लंगर और इलाज बिल्कुल फ्री है। उत्थे तो उन्होंने फुरना आया लास्ट ईयर, मतलब 14 महीने पहले भी, सर्दियों वास्ते, गरीब लोगों वास्ते, लोड़वंद लोगों वास्ते कुछ ना कुछ किया जाए। उन्होंने सोचा भी गर्म कपड़िया का लंगर कोई नहीं लगाता है, एक अपनी किस्म के अलग का ही लंगर हैगा। उन्होंने लास्ट ईयर भी लगाया सी, बड़ा अच्छा रिस्पोंस मिलया सी। इस वारी फिर उन्होंने उपराला किया है, इस वारी उस तो भी वध चढ़ के लंगर असी लगाइए, जिदे 1200 तक 1200 तक कंबल है, 1200-1500 तक जैकेट्स है, जिहड़ियां मिशन वालों है ने 13-13 मिशन वालों, सरदार हरजीत सिंह जी सबरवाल वालों, तो उस तो इलावा लोगों को भी, जिहड़े लोगों के कपड़े अलमारियों के रह जाते हैं, 2-2 साल 3-3 साल चैक नहीं करते हैं, बड़ी अच्छी कंडीशन के कपड़े और नवे कपड़े भी लोग इत्थे डोनेट कर रहे हैं। संगतां जिहड़ियां डोनेट कर रही है, जिहड़ियां वीर जी दे नाल जुड़ियां हुई ने, कीर्तन दरबार भी लगे है, पिछले 3 दिन तो समागम चल रहा है। सी सिखिज़म के उपर बच्चों नूं मोटीवेट किया जाता है, बच्चों नूं दस्या जाता है की हो रहा है, साडी सिखी दे बारे लोगों का स्तर जिहड़ा है इन्ना ओह नहीं है, उन्हां नूं दस रहे है भी साढ़े साहबजादियां ने की किया, गुरुआं ने की किया, तो सिख हिस्ट्री दे विच उहदे विच की असीं कर सकते हैं, की सुधार कर सकते हैं। ਕਿੰਨਾ ਟਾਈਮ ਹੋ ਗਿਆ ਇਹ ਲੰਗਰ ਸ਼ੁਰੂ ਕਰਦੇ ਆ ਤੁਹਾਨੂੰ? ਇਹ ਲੰਗਰ ਜੀ 13 ਤਰੀਕ ਨੂੰ ਸ਼ੁਰੂ ਹੋਇਆ ਸੀ, 13 ਦਸੰਬਰ ਨੂੰ 25 ਤੱਕ ਚੱਲੇਗਾ। ਕਿੰਨੇ ਟਾਈਮ ਪਹਿਲਾਂ ਤੁਹਾਨੂੰ ਇਹ ਖਿਆਲ ਆਇਆ ਕਿ ਆਪਾਂ ਇੱਦਾਂ ਦਾ ਲੰਗਰ ਲਗਾਉਣਾ? ਕਿੰਨੇ ਸਾਲਾਂ ਤੋਂ ਲਗਾ ਰਹੇ ਹੋ? ਇਹ ਵੀਰ ਜੀ ਨੂੰ 14 ਮਹੀਨੇ ਪਹਿਲੇ ਆਇਆ ਅਤੇ 12 ਮਹੀਨੇ ਪਹਿਲੇ ਲਾਸਟ ਈਅਰ ਵੀ ਦਸੰਬਰ ਦੇ ਵਿੱਚ ਲੱਗਾ ਹੈਗਾ ਸੀ, ਹੁਣ ਇਹ ਹਮੇਸ਼ਾ ਲੱਗਦਾ ਰਹੇਗਾ, ਹਮੇਸ਼ਾ ਲੱਗਦਾ ਰਹੇਗਾ ਲੰਗਰ। ਅਤੇ ਕੱਪੜਿਆਂ ਦਾ ਵੀ ਤਾਂ ਦੂਸਰੇ ਲੰਗਰ ਲੱਗ ਹੀ ਰਿਹਾ, ਸਾਡੀ ਫਾਰਮੇਸੀ ਹੈਗੀ ਹੈ, ਫਾਰਮੇਸੀ ਬਹੁਤ ਅੱਛੀ ਹੈ, ਜਿਹਦੇ ਵਿੱਚ ਜੈਨਰਿਕ 'ਤੇ 60%, ਐਥੀਕਲ 'ਤੇ 25%, ਅੱਖਾਂ ਦਾ ਹੋਸਪਿਟਲ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ ਹੈਗਾ 18 ਦੇ ਵਿੱਚ ਹੈਗਾ, ਸਰਜਰੀ ਦੇ 2 ਸਾਡੇ ਐਡਵਾਂਸ ਓਪਰੇਸ਼ਨ ਥੀਏਟਰ ਹੈਗੇ 26 ਸੈਕਟਰ ਦੇ ਵਿੱਚ, ਕੈਂਸਰ ਦਾ 43 ਦੇ ਵਿੱਚ ਹੈਗਾ, ਡਾਇਲੈਸਿਸ 52 ਸੈਕਟਰ ਦੇ ਵਿੱਚ ਹੁੰਦਾ ਹੈਗਾ, ਅਤੇ ਫਾਰਮੇਸੀ ਇੱਥੇ ਹੈਗੀ ਹੈ 32 ਦੇ ਵਿੱਚ, ਅਤੇ ਇੱਕ ਹੋਸਪਿਟਲ ਮੈਡੀਸਨ ਦਾ ਹੈਗਾ 45 ਸੈਕਟਰ ਦੇ ਵਿੱਚ। ਸਾਰਾ ਵੀਰ ਜੀ ਕੰਟਰੋਲ ਕਰ ਰਹੇ ਹੈਗੇ ਨੇ ਮਿਸ਼ਨ ਵੱਲੋਂ, ਬੜਾ ਹੀ ਅੱਛਾ ਕੰਮ ਚੱਲ ਰਿਹਾ ਹੈਗਾ ਔਰ ਬੜੀਆਂ ਸਾਨੂੰ ਅਸੀਸਾਂ ਮਿਲ ਰਹੀਆਂ ਸੰਗਤਾਂ ਦੀਆਂ, ਸੰਗਤਾਂ ਜੁੜੀਆਂ ਹੋਈਆਂ ਫ੍ਰੀ ਕੋ, ਮਤਲਬ ਇੱਥੇ ਸੇਵਾ ਕਰਨ ਵਾਸਤੇ ਲੋਕ ਆਏ ਹੋਏ ਨੇ, ਤੁਸੀਂ ਦੇਖ ਰਹੇ ਹੋ ਜਿਵੇਂ। ਅਤੇ ਜੇਕਰ ਕਿਸੇ ਲੋੜਵੰਦ ਨੂੰ ਕੱਪੜਿਆਂ ਦੀ ਜ਼ਰੂਰਤ ਹੋਵੇ ਤਾਂ ਉਹ ਕਿਵੇਂ ਇੱਥੇ ਆ ਕੇ ਕੱਪੜੇ ਲੈ ਸਕਦਾ? ਇਹ ਜੀ ਸਾਡਾ ਸੋਸ਼ਲ ਮੀਡੀਆ 'ਤੇ ਵੀ ਚੱਲ ਰਿਹਾ ਹੈਗਾ, ਸੰਗਤਾਂ ਨੇ ਵੀ, ਹਰ ਇੱਕ ਸੰਗਤਾਂ, ਮਤਲਬ ਜਿਹੜੇ ਹੈਗੇ ਸਾਡੇ ਲੋਕ, ਸੰਗਤਾਂ ਜਿਹੜੀਆਂ ਹੈਗੀਆਂ ਆਪਣੇ ਆਪਣੇ ਗਰੁੱਪਾਂ ਦੇ ਵਿੱਚ ਉਹਨਾਂ ਨੇ ਪਾਇਆ ਹੋਇਆ, ਕਾਫ਼ੀ ਅੱਛਾ ਰਿਸਪੋਂਸ ਮਿਲ ਰਿਹਾ। ਸਵੇਰੇ 10 ਵਜੇ ਸ਼ੁਰੂ ਕਰਦੇ ਹਾਂ, 9:45 ਵਜੇ ਤੋਂ ਲਾਈਨ ਲੱਗਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਵਿੱਚ 100-150 ਲੋਕ ਆ ਜਾਂਦੇ ਨੇ, ਅਤੇ ਤਕਰੀਬਨ 8 ਤੋਂ ਲੈ ਕੇ 10 ਹਜ਼ਾਰ ਫੈਮਲੀਜ਼ ਨੂੰ ਫਾਇਦਾ ਹੋਏਗਾ ਔਰ ਤਕਰੀਬਨ ਹੁਣ ਤੱਕ 1200-1300 ਲੈ ਚੁੱਕੇ ਹੈਗੇ ਨੇ। ਇਹ ਕੱਪੜੇ ਆਉਂਦੇ ਕਿੱਥੋਂ ਨੇ ਜਿਹੜੇ, ਮਤਲਬ ਇੱਦਾਂ ਲੋੜਵੰਦਾਂ ਨੂੰ ਦਿੱਤੇ ਜਾਂਦੇ ਨੇ? ਇਹ ਕੱਪੜੇ ਨਵੇਂ ਹੈਗੇ ਆ ਜੀ, ਕੰਬਲ ਨਵੇਂ ਮੰਗਵਾਏ ਹੈਗੇ ਨੇ, ਮਤਲਬ ਫੈਕਟਰੀਆਂ 'ਚੋਂ ਜਿਹੜੇ ਮੈਨੂਫੈਕਚਰ ਕਰਦੇ ਆ, ਜੈਕਟਾਂ ਨਵੀਆਂ ਆਈਆਂ ਹੈਗੀਆਂ ਨੇ, ਹੋਰ ਕੁਛ ਲੋਕ ਡੋਨੇਟ ਵੀ ਕਰ ਰਹੇ ਹੈਗੇ ਨੇ, ਨਵੇਂ ਸੂਟ ਆਏ ਹੈਗੇ ਨੇ, ਨਵੇਂ ਕੋਟ ਆਏ ਹੈਗੇ ਨੇ, ਨਵੀਆਂ ਜੈਕਟਾਂ ਆਈਆਂ ਹੈਗੀਆਂ ਬੱਚਿਆਂ ਵਾਸਤੇ, ਬਾਕੀ ਘਰਾਂ ਦੇ ਵਿੱਚ ਜਿਹੜੇ ਰਹਿ ਜਾਂਦੇ ਹੈਗੇ ਕੱਪੜੇ ਲੋਕਾਂ ਦੇ, ਜਿਹੜੇ ਡਿਜ਼ਾਈਨ ਆਬਸਲੀਟ ਹੋ ਜਾਂਦੇ ਹੈਗੇ ਨੇ, ਉਹ ਕੱਪੜੇ ਵੀ ਬਹੁਤ ਜ਼ਿਆਦਾ ਆ ਰਹੇ ਹੈਗੇ ਨੇ। ਅਤੇ ਦਾਨੀ ਸੱਜਣਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਜਾਂ ਫਿਰ ਉਹ ਨੌਜਵਾਨ ਜਿਹੜੇ
दान करना चाहते दान पुन करना चाहते हैं पर उन्होंने हाले पता नहीं लग रहा कि वह की करन। दानिया वास्ते तो संदेश जा ही रहा है, सोशल मीडिया से भी जा रहा है, वैसे भी जा रहा है। साढ़े धर्म के गुरुआ ने भी सारे समाज की सेवा की हैगी, बहुत ज़्यादा सेवा की हैगी है, तो दानिया पता लग रहा, दानिया का असं शुक्रिया करने। बाकी भी दानिया रिक्वेस्ट ये हैगी वध चढ़ के हिस्सा लैन, ये जड़ा उपराला वीर जी ने स्टार्ट किया है, ये वध चढ़ के लोगों को फायदा हो, जरूरतमंद लोगों को पूरे हिंदुस्तान के। शामी किन्ने बजे तक खुला रहता है भी, कदों तक जो व्यक्ति ने कपड़े लैन लिया? सवेरे 10 बजे तो लैके 4 बजे तक खुला रहता पब्लिक वास्ते, 4 बजे तो बाद फिर असं अलाइनमेंट करने, बंदे साढ़े आ जाते सैट कर जाते अगले दिन वास्ते। तो अगर कोई कपड़ा जो लैन आता है उन्होंने कुछ डॉक्यूमेंट भी जमा कराने पैंते हैं या फिर कोई होर प्रोसैस है? वह कंट्रोल असं आधार कार्ड से किया हो कि डुप्लीकेसी ना हो, मिसयूज ना हो, लोड़वंद लोग जोड़े है उ लै जा दूजे ना लै सकन, या एक कार्ड से या एक फैमिली दे विच, हुण कई लोग लालची टाइप के भी होंदे हैगे ने, उह 10-10, 15-15 कपड़े लै जाण, उहनूं कंट्रोल करन वास्ते एक सिस्टम बनाया हैगा, उहदे विच भी आधार कार्ड एंटर करवाओ ते कपड़े लै जाओ। सो तुहानूं किन्ना टाइम हो गया इस लंगर दा हिस्सा बणे? इह पिछले साल शुरू होया सी जी, ते पिछले साल दी असीं नाल लै गए आ। ਕਿਵੇਂ ਮਤਲਬ ਰਿਸਪੋਂਸ ਕਿੱਦਾਂ ਦਾ ਆਉਂਦਾ, ਕਿੰਨੇ ਕੁ ਲੋਕ ਜਿਹੜੇ ਨੇ ਉਹ ਦਿਨ 'ਚ ਆਉਂਦੇ ਨੇ? ਦੇਖੋ ਜੀ, ਇੱਕ ਦਿਨ ਤਕਰੀਬਨ ਐਂਟਰੀਸ 250-300 ਦੀ ਐਂਟਰੀਸ ਹੈ ਜੀ, ਅਤੇ ਔਰ ਬਲੈਂਕਟ ਤਕਰੀਬਨ 100-150 ਬਲੈਂਕਟ ਜਾ ਰਿਹਾ ਡੇਲੀ। ਹੁਣ ਨਵੀਆਂ ਜੈਕਟਾਂ ਆ ਰਹੀਆਂ, ਨਵੀਆਂ ਜੈਕਟਾਂ ਵੀ ਜਾਣਗੀਆਂ, ਛੋਟੇ ਬੱਚਿਆਂ ਤੋਂ ਲੈ ਕੇ ਛੋਟੇ ਬੱਚਿਆਂ ਦੇ ਵੀ ਕੱਪੜੇ ਆ ਰਹੇ ਹੈ, ਔਰ ਨਵਾਂ ਵੀ ਖਰੀਦ ਰਹੇ ਹੈ, ਔਰ ਜਿਹੜੇ ਦਾਨੀ ਪੁਰਸ਼ ਆ ਉਹ ਦਾਨ ਵੀ ਦੇ ਰਹੇ ਹੈ। ਪਰ ਉਹ ਵੀ ਕੱਪੜੇ ਅਸੀਂ ਪਹਿਲੇ ਕਹਿ ਦਿੰਦੇ ਹਾਂ, ਕੱਪੜੇ ਉਹ ਚਾਹੀਦੇ ਹੈ ਜਿਹੜੇ ਕਿ ਪਾਉਣ ਵਾਲੇ ਹੋਣ। ਹਾਂਜੀ, ਅਤੇ ਜਿੱਦਾਂ ਹੁਣ ਲੋਕ ਆਉਂਦੇ ਨੇ ਕੱਪੜੇ ਲੈ ਕੇ ਜਾਂਦੇ ਨੇ ਜਿਨ੍ਹਾਂ ਨੂੰ ਜ਼ਰੂਰਤ ਹੈ ਨਾ, ਅਤੇ ਉਹ ਜਾਣ ਲੱਗਿਆ ਕੁਛ ਕਹਿ ਕੇ ਜਾਂਦੇ ਨੇ ਜਾਂ ਖੁਸ਼ ਹੋ ਕੇ ਜਾਂਦੇ ਨੇ? ਹਾਂਜੀ, ਬਹੁਤ ਬਲੈਸਿੰਗ ਦੇ ਕੇ ਜਾਂਦੇ ਆ ਵੀਰ ਜੀ ਨੂੰ, ਅਤੇ ਸਾਰੇ ਕਹਿੰਦੇ ਆ ਕਿ ਜਿਹੜੇ ਕੱਪੜੇ ਕੰਮ ਸ਼ੁਰੂ ਕੀਤਾ ਬਹੁਤ ਅੱਛਾ ਕੀਤਾ, ਕਿਉਂਕਿ ਖਾਣ ਦਾ ਲੰਗਰ ਤਾਂ ਹਰ ਕੋਈ ਲਗਾ ਲੈਂਦਾ, ਪਰ ਇਹ ਜਿਹੜਾ ਕੱਪੜਿਆਂ ਦਾ ਲੰਗਰ ਹੈ ਜਿਹੜਾ ਪਿਛਲੇ ਸਾਲ ਤੋਂ ਸ਼ੁਰੂ ਹੋਇਆ, ਇਹ ਫਸਟ ਟਾਈਮ ਮੈਨੂੰ ਲੱਗਦਾ ਇੰਡੀਆ 'ਚ ਹੋਇਆ, ਅਤੇ ਅੱਗੋਂ ਜਾਰੀ ਰਹੇਗਾ। ਚੰਡੀਗੜ੍ਹ ਦੇ ਵਿੱਚ ਤੁਸੀਂ ਲੰਗਰ ਲਗਾਇਆ, ਇਸ ਤੋਂ ਇਲਾਵਾ ਕਿਸੇ ਹੋਰ ਸ਼ਹਿਰ ਦੇ ਵਿੱਚ ਜਾਂ ਫਿਰ ਹੋਰ ਕਿਸੇ ਇਲਾਕੇ ਦੇ ਵਿੱਚ ਤੁਹਾਡੀ ਸੰਸਥਾ ਦੇ ਵੱਲੋਂ ਇੱਦਾਂ ਦਾ ਕੁਛ ਕੀਤਾ ਜਾਂਦਾ? ਅਜੇ ਤਾਂ ਨਹੀਂ ਸ਼ੁਰੂ, ਅਜੇ ਤਾਂ ਸ਼ੁਰੂ ਹੀ ਹੋਇਆ, ਅਤੇ ਹੌਲੀ ਹੌਲੀ ਇਹ ਸਾਰੇ ਸ਼ਹਿਰਾਂ ਵਿੱਚ ਕਰਨਗੇ ਜੀ। ਅਜੇ ਤਾਂ ਸਿਰਫ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਸਭ ਇੱਥੇ ਹੀ ਆ ਰਹੇ ਹੈ। ਸੋ ਤੁਸੀਂ ਇਹਨਾਂ ਨੇ ਸਾਨੂੰ ਦੱਸਿਆ ਕਿ ਕਿਵੇਂ ਇਹਨਾਂ ਦੇ ਵੱਲੋਂ ਲੰਗਰ ਲਗਾਇਆ ਜਾਂਦਾ, ਅਤੇ ਜਿਹੜੇ ਇੱਥੇ ਕੱਪੜੇ ਲੈਣ ਦੇ ਲਈ ਲੋਕ ਪਹੁੰਚ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਾਂਗੇ ਕਿ ਉਹਨਾਂ ਨੂੰ ਇੱਥੇ ਪਹੁੰਚ ਕੇ ਕਿਹੋ ਜਿਹਾ ਮਹਿਸੂਸ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗ ਰਿਹਾ, ਪਹਿਲੀ ਵਾਰ ਆਏ ਹੋ ਆਪ? ਹਾਂਜੀ, ਪਹਿਲੀ ਵਾਰ ਆਏ। ਕੈਸਾ ਲੱਗਾ ਯਹਾਂ ਪੇ ਆਕੇ? ਅੱਛਾ ਲੱਗ ਰਿਹਾ ਹੈ। ਪਹਿਲੇ ਵੀ ਆਏ ਥੇ, ਪਿਛਲੇ ਸਾਲ ਲੰਗਰ ਲਗਾ ਥਾ ਤਬ ਆਏ ਥੇ? ਨਹੀਂ, ਪਹਿਲੀ ਵਾਰ ਹੀ ਆਏ। ਕਿਸਨੇ ਬਤਾਇਆ ਯਹਾਂ ਪੇ ਲੰਗਰ ਲਗਾਏ? ਕਪੜਾ ਅਖਬਾਰ ਮੈਂ ਫੋਟੋ ਮੈਂ ਦੇਖੀ। ओके, अभी आपको कुछ मिला? अभी तो कुछ नहीं मिला है, कम्बल देख रहे थे, कम्बल भी मिला नहीं है। सो देखो, ये साढ़े नाल सीगे जेड़े कपड़े इतने लैन लिए पहुँचे ने, तो इन्हों दे वलों दसया गया कि उन्होंने अखबार तो पता लग गया सीगा, तो इश्तहार जेड़े ने वह भी दिते जा रहे हैं, जो कि लोड़वंदा तक यह सुनेहा पहुँच सके कि इस गुरु घर के जेड़े लंगर कपड़े का लगाया जा रहा है, तो लोड़वंद जड़े ने पहुँच रहे ने ਇੱਥੇ, ਅਤੇ ਕੱਪੜੇ ਜਿਹੜੇ ਨੇ ਉਹਨਾਂ ਦੇ ਵੱਲੋਂ ਲਏ ਜਾ ਰਹੇ ਨੇ, ਅਤੇ ਉਪਰਾਲਾ ਬਹੁਤ ਅੱਛਾ ਹੈ, ਸੰਸਥਾ ਦੇ ਵੱਲੋਂ ਕੀਤਾ ਜਾ ਰਿਹਾ, ਅਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇੱਥੇ ਬੈਠ ਕੇ ਡਾਕੂਮੈਂਟ ਵਗੈਰਾ ਜਿਹੜੇ ਲੈਂਦੇ ਨੇ, ਜਿਹੜੇ ਕੱਪੜੇ ਲੈਣ ਲਈ ਇੱਥੇ ਲਾਜ਼ਮੀ ਕੀਤੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਵੀ ਪਹਿਲਾਂ ਸੱਜਣ ਕੋਈ ਆਉਂਦਾ ਕੱਪੜੇ ਲੈਣ ਵਾਸਤੇ, ਪਹਿਲਾਂ ਅਸੀਂ ਉਹਦੀ ਆਧਾਰ ਕਾਰਡ ਦੀ ਐਂਟਰੀ ਕਰਦੇ ਹਾਂ, ਆਧਾਰ ਕਾਰਡ ਦੀ ਐਂਟਰੀ ਕਰਕੇ ਹੀ ਫਿਰ ਅਸੀਂ ਕੱਪੜੇ ਉਹਨੂੰ ਉਹ ਕਰਦੇ ਹਾਂ ਕਿ ਦੁਬਾਰਾ ਮਿਸਯੂਜ਼ ਨਾ ਕਰੇ ਆ ਕੇ ਆਧਾਰ ਕਾਰਡ ਨੂੰ। ਹਾਂਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਮਤਲਬ ਇਹਨਾਂ ਇਸ ਸੰਸਥਾ ਦੇ ਨਾਲ ਜੁੜੇ? ਮੈਨੂੰ ਤਾਂ ਜੀ 22 ਸਾਲ ਹੋ ਗਏ। 22 ਸਾਲ, ਅਤੇ ਲੰਗਰ ਪਿਛਲੇ ਸਾਲ ਤੋਂ ਹੀ ਕਹਿੰਦੇ ਆ ਕਿ ਸ਼ੁਰੂ ਹੋਇਆ? ਪਿਛਲੇ ਸਾਲ ਤੋਂ ਹੀ ਸ਼ੁਰੂ ਕਰਿਆ ਇਹ, ਆਪਣਾ ਹਰ 13-13 ਮਿਸ਼ਨ ਵੱਲੋਂ ਪਿਛਲੇ ਸਾਲ ਤੋਂ ਸ਼ੁਰੂ ਕਰਿਆ, ਹਰਜੀਤ ਸਿੰਘ ਸੱਭਰਵਾਲ ਵੀਰ ਜੀ ਵੱਲੋਂ ਹੀ ਸ਼ੁਰੂ ਕਰਿਆ ਗਿਆ। ਇਸ ਤੋਂ ਇਲਾਵਾ ਕਿਹੜੇ ਕਿਹੜੇ ਤੁਸੀਂ ਕਿਹਾ ਕਿ ਤੁਸੀਂ 22 ਸਾਲ ਤੋਂ ਜੁੜੇ ਹੋਏ ਹੋ ਸੰਸਥਾ ਦੇ ਨਾਲ, ਅਤੇ ਹੋਰ ਇਹੋ ਜਿਹੇ ਕਿਹੜੇ ਲੰਗਰ ਨੇ ਜਿਹੜੇ ਇਸ ਸੰਸਥਾ ਦੇ ਵੱਲੋਂ ਲਗਾਏ ਜਾ ਰਹੇ ਨੇ? ਸਾਡੇ ਬਾਕੀ ਤਾਂ ਲੰਗਰ ਚੱਲਦੇ ਹੀ ਹੈ ਜੀ, ਸਾਡੇ ਹੋਸਪਿਟਲ ਦਾ ਆਏ ਗੁਰੂ ਕਾ ਲੰਗਰ, ਆਈ ਹੋਸਪਿਟਲ, ਮੈਡੀਕਲ ਦਾ,
मतलब मेडिकल शॉप अपनी साड़ी बत्ती दे विच 13-13 अपना 45 दे विच हॉस्पिटल है 26 दे विच डेल्सी सेंटर है ये सारे मतलब फ्री ऑफ कॉस्ट मतलब सेवा चल रही है। ਕਿਵੇਂ ਖਿਆਲ ਆਇਆ ਸੀਗਾ ਕਿ ਇਹ ਸੰਸਥਾ ਦੇ ਨਾਲ ਜੁੜਨਾ ਹੈ ਜਿਹੜੀ ਫ੍ਰੀ ਦੇ ਵਿੱਚ ਲੋਕਾਂ ਦੀ ਸੇਵਾ ਕਰਦੀ ਹੈ? ਦੇਖੋ ਦਵਾਈਆਂ ਮੁਫਤ ਦਿੱਤੀਆਂ ਜਾ ਰਹੀਆਂ ਨੇ ਅਤੇ ਹੁਣ ਗਰਮ ਕੱਪੜੇ ਨੇ, ਸਰਦੀ ਦਾ ਮੌਸਮ ਹੈ, ਗਰਮ ਕੱਪੜੇ ਵੀ ਜਿਹੜੇ ਉਹ ਲੋੜਵੰਦਾਂ ਨੂੰ ਫ੍ਰੀ 'ਚ ਦਿੱਤੇ ਜਾ ਰਹੇ ਨੇ ਤਾਂ ਜੋ ਕਿ ਕਿਸੇ ਦਾ ਭਲਾ ਹੋ ਸਕੇ। ਇਹ ਤਾਂ ਬਸ ਬਾਬਾ ਜੀ ਵੱਲੋਂ ਹੀ ਕਿਰਪਾ ਹੋਈ ਜੀ, ਉਹਨਾਂ ਦੀ ਕਿਰਪਾ ਨਾਲ ਨਾਲ ਆ ਕੇ ਜੁੜ ਗਏ ਜੀ ਵੀਰ ਜੀ ਨਾਲ, ਸਬਰਵਾਲ ਵੀਰ ਜੀ ਨਾਲ ਜੀ। ਹਾਂਜੀ, ਅਤੇ ਹੋਰ ਜਿਹੜੇ ਤੁਹਾਡੇ ਨਾਲ ਦੇ ਨੇ ਉਹ ਵੀ ਇਸ ਸੰਸਥਾ ਦੇ ਨਾਲ ਜੁੜੇ ਹੋਏ ਨੇ? ਬਹੁਤ ਵੀ ਕਾਫੀ ਮੈਂਬਰ ਹੈ ਜੀ, ਸਾਰੇ ਗੁਰੂ ਗ੍ਰੰਥ ਸਾਹਿਬ ਸੇਵਾ ਸੋਸਾਇਟੀ ਦੇ ਬਹੁਤ ਮੈਂਬਰ ਹੈ ਜਿਹੜੇ ਸਾਰੇ ਬੜੇ ਮਲੇ ਦਿਲ ਉਸ਼ਾਹ ਨਾਲ ਸੇਵਾ ਕਰਦੇ ਜੀ। ਅਤੇ ਤੁਸੀਂ ਪੰਜਾਬ ਦੇ ਹਾਲਾਤ ਵੀ ਦੇਖ ਰਹੇ ਹੋ ਇਸ ਟਾਈਮ 'ਤੇ, ਪੰਜਾਬ ਦੀ ਨੌਜਵਾਨੀ ਜਾਂ ਫਿਰ ਸਰਕਾਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ? ਸਰਕਾਰਾਂ ਨੂੰ ਤਾਂ ਹੁਣ ਅਸੀਂ ਕਿਆ ਸੁਨੇਹਾ ਦਈਏ ਜੀ, ਉਹਨਾਂ ਨੂੰ ਆਪਣੇ ਆਪ ਪਤਾ ਜੀ ਕਿ ਸੇਵਾ ਚੱਲਣੀ ਹੈ ਜੀ, ਸਰਕਾਰਾਂ ਨੂੰ ਕਿਆ ਕਹੀਏ ਜੀ, ਉਹਨਾਂ ਦਾ ਆਪਣੇ ਆਪ ਹੀ ਉਹਨਾਂ ਦਾ ਸਾਰਾ ਦਬਾਅ ਦੇਖਣਾ ਚਾਹੀਦਾ ਜੀ। ਅਸੀਂ ਤਾਂ ਸਿਰਫ 13-13 ਆਪਣਾ ਹਰਜੀਤ ਸਿੰਘ ਸਭਰਵਾਲ ਵੀ ਜੀ ਦਾ ਸੁਨੇਹਾ ਹੈ ਕਿ ਉਹ ਸੇਵਾ ਹੀ ਕਰਨ ਦਾ ਉਹ ਕਰ ਰਹੇ ਜੀ। ਸੋ ਇਹ ਸਨ ਸੰਸਥਾ ਦੇ ਮੈਂਬਰ ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਦੱਸਿਆ ਕਿ ਕਿਵੇਂ ਲੋੜਵੰਦਾਂ ਦੇ ਲਈ ਗੁਰੂ ਦਾ ਲੰਗਰ ਲਗਾਇਆ ਗਿਆ, ਗਰਮ ਕੱਪੜੇ ਇੱਥੇ ਮਿਲ ਰਹੇ ਨੇ ਅਤੇ ਕੋਈ ਵੀ ਲੋੜਵੰਦ ਜਿਹੜਾ ਉਹ ਆਪਣਾ ਆਧਾਰ ਕਾਰਡ ਲੈ ਕੇ ਇੱਥੇ ਪਹੁੰਚ ਸਕਦਾ ਹੈ ਅਤੇ ਲੋੜ ਦੇ ਵਸਤਰ ਜਿਹੜੇ ਕੱਪੜੇ ਜਿਹੜੇ ਉਹ ਲੈ ਸਕਦਾ ਹੈ, ਜਿਹੜੇ ਕੱਪੜੇ ਦੀ ਜ਼ਰੂਰਤ ਹੈ ਉਹਨਾਂ ਨੂੰ ਉਹ ਲੈ ਸਕਦੇ ਨੇ। ਪੰਜਾਬ ਦੇ ਲਈ ਕੈਮਰਾਮੈਨ ਪ੍ਰਵੀਨ ਦੇ ਨਾਲ ਮੈਂ ਮੀਨਾਕਸ਼ੀ ਧਾਰੀਵਾਲ, ਚੰਡੀਗੜ੍ਹ।